ਬਈ ਜਿਵੇਂ ਸਾਨੂੰ ਸੰਸਾਰੀ ਤੌਰ ਤੇ ਆਪਣੇ ਕੋਲ ਪੈਸੇ ਹੋਣ ਤੇ ਆਪਾਂ ਦੁਕਾਨ ਤੋਂ ਸੌਦਾ ਲੈ ਸਕਦੇ, ਪੈਸੇ ਨਹੀਂ ਸੌਦਾ ਨਹੀਂ ਮਿਲੇਗਾ। ਇਸੇ ਤਰ੍ਹਾਂ ਹੀ ਕਹਿੰਦੇ ਵੀ ਜੇ ਸਾਗਰ ਨੂੰ ਪਾਰ ਕਰਨਾ ਹੈ ਤੇ ਤੁਹਾਨੂੰ ਬਹੁਤ ਦੀ ਲੋੜ ਹੈ, ਬੇੜੇ ਦੀ ਲੋੜ ਹੈ। ਤੇ ਜਦ ਤੱਕ ਅਸੀਂ ਹੁਣ ਸਿਮਰਨ ਨਹੀਂ ਕਰਦੇ ਉਹਨਾਂ ਸਮਾਂ ਨਾ ਤਾਂ ਅਸੀਂ ਭਾਵ ਸਾਗਰ ਤੋਂ ਪਾਰ ਹੋ ਸਕਦੇ ਹਾਂ ਤੇ ਨਾ ਹੀ ਅਸੀਂ ਮੋਕ ਦੇ ਦਰ ਤੱਕ ਪਹੁੰਚ ਸਕਦੇ। ਤਾਂ ਫਿਰ ਸਾਨੂੰ ਕਹਿੰਦੇ ਵੀ ਸਿਮਰਨ ਤੋਂ ਬਿਨਾਂ ਸਾਡੇ ਮਨ ਨੂੰ ਘਾਟਾ ਹੀ ਘਾਟਾ। ਅਸੀਂ ਜਿਹੜੇ ਆਪਦੇ ਕੀਮਤੀ ਵਡਮੁੱਲਾ ਧਨ ਸਵਾਸਾਂ ਦਾ ਇੱਧਰ ਵਿਅਰਥ ਵਿਚਾਰਾਂ 'ਚ ਫੁਰਨਿਆਂ 'ਚ ਖਰਚ ਕੀਤੀ ਜਾਂਦੇ ਹਾਂ। ਫਿਰ ਆਪਾਂ ਨੂੰ ਸਮਝਾਉਂਦੇ ਨੇ ਵੀ ਇਹਨਾਂ ਨੂੰ ਵਿਚਾਰਾਂ 'ਚ ਨਾ ਖਰਚ ਕਰੋ, ਇਹਨਾਂ ਨੂੰ ਵੱਧ ਤੋਂ ਵੱਧ ਸਵਾਸਾਂ ਨੂੰ ਸੰਭਾਲੋ। ਦਮ ਦਮ ਸਦਾ ਸੰਭਾਲਦਾ, ਦਮ ਨਾ ਵਿਅਰਥਾ ਜਾਏ। ਹੁਣ ਇਹ ਸਾਡੇ ਉੱਤੇ ਮੁਨਸਰ ਹੈ ਮਨ ਦੇ ਤੇ ਵੀ ਇਹਨੇ ਜਿਹੜਾ ਧਨ ਹੈ ਉਹ ਖਰਚ ਕਿੱਥੇ ਕਰਨਾ। ਜਿਵੇਂ ਆਪਣੇ ਕੋਲ ਦੁਨਿਆਵੀ ਧਨ ਹੋਵੇ ਆਪਣੀ ਇੱਛਾ 'ਤੇ, ਤੁਹਾਡੇ ਕੋਲ ਧਨ ਹੈ ਅਤੇ ਤੁਹਾਡੀ ਇੱਛਾ, ਤੁਸੀਂ ਕਿੱਥੇ ਖਰਚ ਕਰਨਾ, ਕਿੱਥੇ ਲਾਉਣਾ ਚਾਹੁੰਦੇ ਹੋ, ਨਹੀਂ ਲਾਉਣਾ ਚਾਹੁੰਦੇ, ਤੁਹਾਡੀ ਮਰਜ਼ੀ। ਇਸੇ ਤਰ੍ਹਾਂ ਹੀ ਇਹ ਜਿਹੜਾ ਸਵਾਸਾਂ ਦਾ ਧਨ ਆਪਣੇ ਮਨ ਨੂੰ ਦਿੱਤਾ ਹੈ ਮਾਲਕ ਨੇ, ਅਤੇ ਮਨ ਦੀ ਮਰਜ਼ੀ ਹੈ ਵੀ ਇਹ ਕਿੱਥੇ ਖਰਚ ਕਰਨਾ ਚਾਹੁੰਦਾ ਹੈ। ਹਿਸਾਬ ਹੈ ਜਿਹੜਾ ਇਹ ਤੋਂ ਲਿਆ ਜਾਏਗਾ ਬਾਅਦ ਦੇ ਵਿੱਚ, ਜਦੋਂ ਧਨ ਖਤਮ ਹੋਏਗਾ। ਜਦ ਤੱਕ ਧਨ ਹੈ ਉਹਨਾਂ ਸਮਾਂ ਮਾਲਕ ਕੁਝ ਨਹੀਂ ਕਹਿੰਦਾ ਵੀ ਤੇਰੀ ਮਰਜ਼ੀ ਹੈ, ਚਾਹੇ ਤੂੰ ਉਹਨੂੰ ਵਿਅਰਥ ਖਰਾਬ ਕਰ ਲਏ ਅਤੇ ਚਾਹੇ ਉਹਨੂੰ ਸੰਭਾਲ ਲੈ। ਹੁਣ ਇਹ ਸਾਡੇ ਮਨ 'ਤੇ ਮੁਨਸਰ ਹੈ ਵੀ ਅਸੀਂ ਇਹਨੂੰ ਵਿਅਰਥ ਖਰਾਬ ਕਰਨਾ ਹੈ ਕਿ ਜਾਂ ਅਸੀਂ ਇਹਨੂੰ ਸੰਭਾਲਣਾ ਹੈ। ਫਿਰ ਨਾਲ ਨਾਲ ਆਪਾਂ ਨੂੰ ਗਿਆਨ ਦਿੰਦੇ, ਸੋਝੀ ਦਿੰਦੇ ਵੀ ਇਹ ਵਡਮੁੱਲਾ ਕੀਮਤੀ ਧਨ ਹੈ, ਇਹਨੂੰ ਅਜਾਈਂ ਨਹੀਂ ਖਰਾਬ ਕਰਨਾ। ਵੀ ਇਸ ਲੋਕ ਦੇ ਵਿੱਚ ਜਾ ਕੇ ਜਿੱਥੇ ਤੈਨੂੰ ਭੇਜਣਾ ਹੈ ਉੱਥੇ ਇਸ ਧਨ ਦੀ ਕੋਈ ਕੀਮਤ ਨਹੀਂ ਦੇ ਸਕਦਾ। ਆਪਾਂ ਸਾਰੇ ਸੰਸਾਰ ਦੀ ਦ੍ਰਿਸ਼ਟ ਮਨ ਧਨ ਦੌਲਤ ਇਕੱਠੀ ਕਰ ਲਈਏ, ਦੁਨਿਆਵੀ ਪਦਾਰਥ ਜਿੰਨੇ ਹੈ ਸਾਰੇ ਇਕੱਠੇ ਕਰ ਲਈਏ ਅਤੇ ਆਖੀਏ ਵੀ ਇੱਕ ਸਵਾਸ ਦੇ ਦਿਓ ਜੀ, ਇਹ ਨਹੀਂ ਮਿਲਦਾ, ਇੰਨੇ ਕੀਮਤੀ। ਹੁਣ ਇਸ ਕਰਕੇ ਮਾੜੇ ਕਹਿੰਦੇ ਵੀ ਇਹਨਾਂ ਨੂੰ ਵਿਅਰਥ ਨਹੀਂ ਖਰਾਬ ਕਰਨਾ, ਇਹ ਮਾਨਕ ਮੋਤੀ ਹੀਰੇ ਜਵਾਹਰਾਤ ਨੇ, ਵਡਮੁੱਲਾ ਧਨ ਹੈ। ਹੁਣ ਇਹਦੀ ਸਾਨੂੰ ਕੀਮਤ ਦਾ ਪਤਾ ਉਦੋਂ ਲੱਗਦਾ ਜਦੋਂ ਅਸੀਂ ਸਤ ਸੰਗਤ ਕਰਦੇ ਹਾਂ, ਗੁਰੂ ਦੀ ਮੱਤ ਲੈਂਦੇ ਹਾਂ। ਮਹਾਰਾਜ ਫਰਮਾਉਂਦੇ ਨੇ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਅਸੀਂ ਗੁਰੂ ਦੀ ਸਿੱਖਿਆ ਲੈਂਦੇ ਤਾਂ ਪਤਾ ਲੱਗਦਾ ਵੀ ਮਾਲਕ ਨੇ ਸਾਡੇ 'ਤੇ ਇੰਨੀ ਬਖਸ਼ਿਸ਼ ਕੀਤੀ ਹੈ ਵੀ ਸਾਨੂੰ ਇੰਨਾ ਵਡਮੁੱਲਾ ਕੀਮਤੀ ਧਨ ਦਿੱਤਾ ਹੈ ਵੀ ਜਿਹਦੀ ਸਾਨੂੰ ਕਦਰ ਹੀ ਨਹੀਂ, ਅਸੀਂ ਵਿਅਰਥ ਹੀ ਖਰਾਬ ਕੀਤੀ ਜਾਂਦੇ ਉਸ ਨੂੰ। ਫਿਰ ਆਪਾਂ ਨੂੰ ਸਮਝਾਉਂਦੇ ਵੀ ਇਹਨਾਂ ਨੂੰ ਵਿਅਰਥ ਨਹੀਂ, ਇਹਨਾਂ ਨੂੰ ਸੰਭਾਲਣਾ ਹੈ। ਫਿਰ ਆਪਾਂ ਜਦੋਂ ਹੁਣ ਇਹ ਸਿਮਰਨ ਅਭਿਆਸ ਕਰਦੇ ਹਾਂ, ਆਪਾਂ ਇਹਨਾਂ ਸਵਾਸਾਂ ਨੂੰ ਇਹ ਨਿਰਗੁਣ ਦੇ ਖਜ਼ਾਨੇ ਵਿੱਚ ਸਾਹਮਣੇ ਜਮ੍ਹਾਂ ਕਰਾਉਂਦੇ ਹਾਂ। ਹੁਣ ਜਦੋਂ ਇਹਨਾਂ ਨੂੰ ਆਪਾਂ ਜਮ੍ਹਾਂ ਕਰਾਉਂਦੇ ਹਾਂ, ਫਿਰ ਮਾਲਕ ਸਾਡੇ ਅੰਦਰ ਹੀ ਬੈਠਾ ਇਹ ਸਵਾਸਾਂ ਨੂੰ ਤੋਲਦੇ ਨੇ ਵੀ ਕਿਹੜੇ ਗੁਰਮੁਖ ਨੇ ਕਿੰਨਾ ਕਿੰਨਾ ਧਨ ਹੈ ਜਿਹੜਾ ਇਹ ਜਮ੍ਹਾਂ ਕਰਾਇਆ ਹੈ। ਫਰਮਾਉਂਦੇ ਨੇ ਇਸ ਕਾਇਆ ਅੰਦਰ ਤੋਲ ਤਲਾਵੇ, ਆਪੇ ਤੋਲਣ ਹਾਰਾ ਬੈਠ ਕੇ ਤੋਲਦੇ। ਹੁਣ ਜਿਹਦਾ ਦੇਖਦੇ ਵੀ ਨਾਮ ਦੇ ਬਰਾਬਰ ਇੰਨਾ ਧਨ ਅਸੀਂ ਜਮ੍ਹਾਂ ਕਰਾ ਲਿਆ, ਫਿਰ ਤਾਂ ਸਾਨੂੰ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ, ਸਾਡੇ ਅੰਦਰ ਨਾਮ ਜਿਹੜਾ ਬਹੁਤ ਪ੍ਰਗਟ ਹੋ ਜਾਂਦਾ। ਜੇ ਦੇਖਦੇ ਵੀ ਹਜੇ ਅਸੀਂ ਇੰਨੀ ਕਮਾਈ ਨਹੀਂ ਕੀਤੀ, ਇੰਨਾ ਧਨ ਨਹੀਂ ਜਮ੍ਹਾਂ ਕਰਾਇਆ, ਫਿਰ ਵੀ ਆਪਾਂ ਲਗਾਤਾਰ ਸਿਮਰਨ ਕੀਤੀ ਜਾ ਰਹੇ ਹਾਂ, ਸਤਸੰਗਤ ਕੀਤੀ ਜਾ ਰਹੇ ਹਾਂ, ਫਿਰ ਸਾਡਾ ਜਿਹੜਾ ਮਨ ਹੈ ਸਿਮਰਨ ਕਰਦੇ ਕਰਦੇ ਇਹ ਦਰ ਦੇ ਉੱਤੇ ਚਲਾ ਜਾਂਦਾ ਜਿੱਥੇ ਮਾਲਕ ਬੈਠ ਕੇ ਸਾਨੂੰ ਸਾਰਿਆਂ ਨੂੰ ਦੇਖਦਾ, ਸਾਡੀ ਪਾਲਣਾ ਪੋਸ਼ਣ ਕਰਦਾ। ਉਸ ਦਰ ਦੀ ਨਿਸ਼ਾਨੀ ਹੈ ਵੀ ਉੱਥੇ ਅਨਹੱਦ ਵਾਜੇ ਵੱਜਦੇ ਨੇ, ਜੋ ਆਪਾਂ ਪੜ੍ਹਦੇ ਰਹੋ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਜਿਤ ਵੇ ਸਰਬ ਸੰਭਾਲੇ ਬਾਜੇ ਨਾਦ ਅਨੇਕ ਸੰਖ ਅੰਕਿਤੇ ਬਾਵਨ ਹਾਰੇ। ਜਦੋਂ ਸਾਡਾ ਮਨ ਦਰ ਦੇ ਉੱਤੇ ਜਾਂਦਾ ਹੈ, ਫਿਰ ਮਾਲਕ ਸਾਨੂੰ ਦਰ ਦੇ ਗਿਆਨ ਨੂੰ ਖਾਲੀ ਨਹੀਂ ਮੋੜਦਾ, ਫਿਰ ਉਹ ਸਾਡੇ ਮਨ ਦੀ ਜਿਹੜੀ ਖੁਰਾਕ ਹੈ ਉਹ ਸਾਨੂੰ ਦੇਣੀ ਸ਼ੁਰੂ ਕਰ ਦਿੰਦੇ। ਉਹਦੀ ਫਿਰ ਕੀ ਨਿਸ਼ਾਨੀ, ਆਪਣਾ ਜਿਹੜਾ ਮੁੱਖ ਹੈ ਅੰਦਰੋਂ ਹੀ ਮਾਲਕ ਮਿੱਠਾ ਕਰਨਾ ਸ਼ੁਰੂ ਕਰ ਦਿੰਦੇ, ਆਪਣੇ ਮਨ ਦੀ ਖੁਰਾਕ ਜੋ ਅੰਮ੍ਰਿਤ ਰਸ ਉਹ ਸਾਨੂੰ ਦੇਣਾ ਸ਼ੁਰੂ ਕਰ ਦਿੰਦੇ। ਜਦੋਂ ਆਪਾਂ ਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ, ਉਦੋਂ ਫਿਰ ਬਾਣੀ 'ਚ ਕਹਿੰਦੇ ਵੀ ਹੁਣ ਇਹ ਵੱਡੇ ਭਾਗਾਂ ਵਾਲੇ ਬਣ ਗਏ, ਵੀ ਇਹਨਾਂ ਨੇ ਧਨ ਸਵਾਸਾਂ ਦਾ ਜਮ੍ਹਾਂ ਕਰਾਇਆ,